आम आदमी पार्टी के बीते दिन जस्टिस जोरा सिंह ने शमूलियत की है। नाल ही सुखपाल सिंह खहरा के धड़े के एक विधायक जयकिशन रोणी ने फिर तो आम आदमी पार्टी वापसी कर ली है। इस दे नाल ही सुखपाल सिंह खहरा ने जयकिशन रोड़ी की वापसी से प्रतिक्रिया भी दी है। खहरा मुताबिक जयकिशन रोड़ी पहला भी अपनी मर्जी नाल ही खहरा धड़े के नाल आए सन अते गए भी अपनी मर्जी नाल ने, पर सुखपाल सिंह खहरा मुताबिक जयकिशन रोड़ी ने पहला मनीष सिसोदिया खिलाफ़ काफ़ी तिखे शब्द वरते सन अते इतों तक आख दिता सी कि सिसोदिया की धौण विच किला अड़िया होया। हुण सुखपाल सिंह खहरा ने पुछया कि सिसोदिया की धौण विचों किला निकल गया, ये तो सिसोदिया अते जयकिशन रोड़ी ही दस सकदा है। की कुछ आख्या ते सुखपाल सिंह खहरा ने जयकिशन रोड़ी बारे तुसी खुद ही सुन लो। साढ़े एक कुलीग ने कल वापसी की है, उहदा बड़ा शोर मचा रहे हैं कि बहुत बल मिल गया, बहुत शक्ति मिल गई। जयकिशन सिंह रोड़ी साडा कुलीग है MLA, वो आए भी अपनी मर्जी के नाल, चार क महीनों बाद गए भी अपनी मर्जी के नाल। और उन्होंने जी पहली प्रेस कॉन्फ्रेंस सी वो ने यह असी किसी ने उन्होंने कुछ कहा नहीं, बहुत ज़्यादा सख्त शब्दों कहा कि जिहड़ा दिल्ली का लीडर है मनीष सिसोदिया यदि धौण में किला वा सरिया, यदि धौण में यदि धौण चो सरिया कढ़ना मैं हूँ। पता नहीं जो जाके खड़े हुए होने वो शब्द उन्होंने याद आए कि नहीं आए, शायद सरिया कढ़ दिता होवे ते मनीष नूं भी दसना चाहिए कि की धौण सरिया सीगा ते की वह निकल गया वा। सो इसलिए मैं ये ते ज़्यादा टिप्पणी नहीं करना चाहता क्योंकि अज नफरी की गल नहीं गई। अज पंजाब दे विच एक जदोजहद चल रही है, एक दमसुल्ला बन चुका वा, वो दिल्लियों हदायत लेंदा वा और आम आदमी पार्टी दिल्लियों चलती है, विक्रम मजीठिया दे नाल सुलह करती है, माफ़ी मंगती है, तो फिर पंजाब के हितों की राखी कौन करेगा? पंजाब के पानिया की, पंजाब की भाषा की, पंजाब के इलाकों की, पंजाब के चंडीगढ़ की, पंजाब के हकूक की कौन राखी करेगा? इसलिए इस वक्त सवाल यह है, सवाल यह नहीं कि कौन किधर खड़ा, किन्ने MLA ने कि पंजाब के हित की लड़ाई लड़न में किसी का दम है। असी वो एक अल्टरनेटिव पैदा कर जा रहे हैं, पंजाब डेमोक्रेटिक अलायंस, पंजाब जमहूरी गठजोड़ उस नज़रिए ने बनाया, पंजाब के जिन्हों आप बागी कहने हैं, बागी MLAs, लोक इंसाफ पार्टी, डॉक्टर तरनवीर गांधी और बहुजन समाज पार्टी, ये उधर नू साडी एक कोशिश। और उस कोशिश में हुण तिने पार्टियां जिहड़ियां ने वो औखियां ने, कांग्रेस भी औखी आ, अकाली दल BJP भी औखी आ, तो साडे मित्र जिहड़े दिल्ली वाले वो बहुत ही औखे आ, वो किसी तरीके अड़िके पा रहे हैं कि किसी तरीके जिहड़ा अलायंस आ तीसरा बदल पंजाब दे विच बन ना जावे। उहदे लई भावें सानू जस्टिस जोरा सिंह लैणा पवे, भावें अकालियां तों उधार लैणा पवे, उहनां दा हत्थ टुक्का एक मुलाजम जिसने गुरु ग्रंथ साहब के दोषियों को बचाया, जिसने बहबल कलां के कातलों को बचाया, ये है पॉलिटिक्स आम आदमी पार्टी की, कांग्रेस की, BJP की, अकाली दल। एक होर मैं वर्णन करना चाहना कि पिछले दिनों तुसी सारे ने पढ़िया कि कैप्टन अमरिंदर सिंह जिहड़ा फार्म हाउस बना रहे ने नवा चंडीगढ़ सिसवां पिंड विच मुल्लांपुर के लागे, उन्होंने अपनी रहायश अपने फार्म हाउस को बचाने वास्ते सरकारी खजाने चो लखां रुपए का एक चैक डैम बना रहे ने अपनी बिल्कुल कोठी के उतले पासे सिसवां दे विच। और उहदा विरोध जगीर सिंह समेत बहुत सारे गवांडी जिहड़े किसान है उन्होंने बहुत डट के विरोध किया कि इहदा सारा साडी फसलों की तबाही कर देवेगा। कैप्टन अमरिंदर सिंह ने सारा कुछ छिक्के ते टंग के सारे कानून असूल जिन्हों आप कह सकते हैं कॉन्फ्लिक्ट ऑफ इंटरस्ट, क्योंकि वह चीफ मिनिस्टर भी है, एग्रीकल्चर मिनिस्टर भी है, एग्रीकल्चर डिपार्टमेंट का पैसा कैप्टन अमरिंदर सिंह के प्राइवेट रहायशगाह दे दी बगीची बनाने वास्ते बचाने लई फुल बचाने वास्ते, क्योंकि बरसात का पानी इन्हां दे इस फार्म हाउस दे विच्चों दी नॉर्मली लंघदा सीगा कि ते साडे फुल ना खराब हो जाण, पंजाब टट्ठे खूह विच जांदा वा, पंजाब दे खजाने चों लखां रुपए लाते, जिहड़ा खजाना ऑलरेडी 2.5 लाख करोड़ रुपए तक सी। हुण इस इशू दे उत्ते कोई नहीं बोलिया, ना केजरीवाल दे आगू बोले, ना सुखबीर सिंह बादल बोलिया, ना भारतीय जनता पार्टी बोली, जे कोई बोलिया तो केवल साडे वाले नाल कनैक्टेड जिहड़े बागी MLA ओह बोले। कमर सिंह संधू MLA खरड़ ने एक चिट्ठी लिखी काफ़ी अरसा पहला इस इशू नूं लैके मुख्यमंत्री नूं, उन्होंने मसला उठाया, पर हैरानगी ते अफसोस की गल है कि कोई विरोधी नहीं बोलिया अमरिंदर सिंह के खिलाफ, या तो वह डरते हैं तो या फिर वो मिली भुगत दे विच ने। इस सारियां गल्लां दे उत्ते तुहानूं गौर करना चाहिए, पंजाब के सियासी हालात तेज़ी नाल बदल रहे हैं, 2014 की लोक सभा तेज़ी नाल अपने सामने आ रही है और ये रवायती पार्टियां ਇਹ ਕਨਫਿਊਜ਼ ਕਰਨਾ ਚਾਹੁੰਦੀ ਸਾਰੀ ਪੋਲੀਟੀਕਲ ਸਿਚੁਏਸ਼ਨ ਨੂੰ ਕਿ ਕਿਸੇ ਤਰੀਕੇ ਦੇ ਨਾਲ ਕੋਈ ਬਦਲ ਇਸ ਸਾਰੀ ਗੱਲਬਾਤ ਵਿੱਚੋਂ ਕਿਤੇ ਨਿਕਲ ਕੇ ਨਾ ਆ ਜਾਵੇ। ਇਸ ਨਜ਼ਰੀਏ ਦੇ ਨਾਲ ਕਦੀ ਜ਼ੋਰਾ ਸਿੰਘ ਨੂੰ ਲੈ ਆਉਂਦੇ ਨੇ, ਕਦੀ ਰੋੜੀ ਨੂੰ ਵਾਪਸ ਲੈ ਜਾਂਦੇ ਨੇ, ਕਦੀ ਕੋਈ ਹੋਰ ਚਾਲ ਚੱਲਦੇ ਨੇ, ਕਦੀ ਦੂਜਿਆਂ ਨੂੰ ਕਨਫਿਊਜ਼ ਕਰਦੇ ਨੇ, ਕਦੀ ਕੋਈ ਇਲਜ਼ਾਮ ਲਾਉਂਦੇ ਨੇ। ਸੋ ਮੇਰੇ ਸਤਿਕਾਰਯੋਗ ਵੀਰੋ, ਭੈਣੋ ਅਤੇ ਭਰਾਓ, ਪੰਜਾਬ ਜਿੱਥੇ ਵੀ ਤੁਸੀਂ ਬੈਠੇ ਹੋ ਦੁਨੀਆ ਭਰ 'ਚ, ਕਾਇੰਡਲੀ ਪਲੀਜ਼ ਅੰਡਰਸਟੈਂਡ ਕਿ ਇਹ ਜਿਹੜੀਆਂ ਡਿਵੈਲਪਮੈਂਟਸ ਨੇ ਇਹਨਾਂ ਦਾ ਅਸਲ ਮਕਸਦ ਕੀ ਆ।
ਤੇ ਕੌਣ ਕੀ ਚਾਲ ਖੇਡ ਰਿਹਾ ਵਾ ਇਹ ਗੱਲਾਂ ਕਰਨ ਵਾਸਤੇ ਤੁਹਾਡੇ ਦਰਮਿਆਨ ਮੈਂ ਅੱਜ ਲਾਈਵ ਹਾਜ਼ਰ ਹੋਇਆ ਸੀ ਕਿ ਮੈਨੂੰ ਪੂਰਾ ਨਾ ਸੀ ਕਿ ਤੁਸੀਂ ਜ਼ੋਰਾ ਸਿੰਘ ਦੀ ਜੋ ਸ਼ੱਕੀ ਬੈਕਗ੍ਰਾਉਂਡ ਹੈ ਡਿਸਕ੍ਰੈਡਿਟਡ ਬੈਕਗ੍ਰਾਉਂਡ ਆ ਤੁਸੀਂ ਸਮਝੋਗੇ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਉਹਨੂੰ ਇੱਕ ਇੱਕ ਪੰਜਾਬ ਦੇ ਵਿਰੋਧੀ ਆਦਮੀ ਨੂੰ ਜਿਹੜਾ ਬਾਦਲਾਂ ਦਾ ਹੱਥ ਚੁੱਕਾ ਸੀ ਉਹਨਾਂ ਨੂੰ ਲੈ ਕੇ ਕੀ ਸਾਬਤ ਕਰਨਾ ਚਾਹੁੰਦੀ ਹੈ ਜਾਂ ਮੇਰਾ ਖਿਆਲ ਅਰਵਿੰਦ ਕੇਜਰੀਵਾਲ ਨੂੰ ਪਤਾ ਹੀ ਨਹੀਂਗਾ ਨਾ ਭਗਵੰਤ ਹੋਣਾ ਨੇ ਉਹਦੇ ਬੈਕਗ੍ਰਾਉਂਡ ਬਾਰੇ ਦੱਸਿਆ ਹੀ ਹੋਣਾ ਵੀ ਕੌਣ ਆ ਇਹ ਬਾਦਲਾਂ ਦਾ ਸੀ ਆਦਮੀ ਇਸਨੇ ਕੀ ਕੰਮ ਕੀਤਾ ਇਸਨੇ ਕਿੱਦਾਂ ਪੁਲਿਸ ਵਾਲੇ ਬਚਾਏ ਜਸਟਿਸ ਜ਼ੋਰਾ ਸਿੰਘ ਇੱਕ ਰਿਟਾਇਰਡ ਜੱਜ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਆਪਣੇ ਇੰਡਕਟ ਕੀਤਾ ਪਾਰਟੀ ਵਿੱਚ ਉਹਨਾਂ ਮੁਤਲਕ ਮੈਂ ਹੈਰਾਨ ਹਾਂ ਕਿ ਅਰਵਿੰਦ ਕੇਜਰੀਵਾਲ ਹੋਣਾ ਨੂੰ ਜਾਂ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਕੋਈ ਇਲਮ ਨਹੀਂ ਹੈ ਇਹ ਕੌਣ ਹੈ ਜਸਟਿਸ ਜ਼ੋਰਾ ਸਿੰਘ ਜਸਟਿਸ ਜ਼ੋਰਾ ਸਿੰਘ ਇੱਕ ਹਾਈਲੀ ਡਿਸਕ੍ਰੈਡਿਟਡ ਆਦਮੀ ਹੈ ਜਿਸ ਨੇ ਆਪਣੀ ਕੌਮ ਦੇ ਨਾਲ ਆਪਣੇ ਪੰਜਾਬ ਦੇ ਨਾਲ ਧੋਖਾ ਕੀਤਾ ਇਹ ਉਹੀ ਜਸਟਿਸ ਜ਼ੋਰਾ ਸਿੰਘ ਹੈ ਜਿਹਨੂੰ ਬਾਦਲ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕਮਿਸ਼ਨ ਦਾ ਚੇਅਰਮੈਨ ਬਣਾਇਆ ਸੀ ਆਪਣੀ ਟੈਨਿਓਰ ਵਿੱਚ ਪਹਿਲੀ ਗੱਲ ਤਾਂ ਇਹਦੇ 'ਤੇ ਠੱਪਾ ਵਾ ਬਾਦਲ ਦੇ ਟੱਪਰ ਦਾ ਔਰ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੇ ਸਰਕਾਰਾਂ ਕਮਿਸ਼ਨ ਰਿਟਾਇਰਡ ਜੱਜਸ ਦਾ ਕਿਉਂ ਬਣਾਉਂਦੇ ਨੇ ਤਾਂ ਕਿ ਜੋ ਉਹ ਫੈਸਲਾ ਸੁਣਾਉਣਾ ਚਾਹੁਣ ਉਹਦੇ 'ਤੇ ਉਹ ਰਿਟਾਇਰਡ ਜੱਜ ਮੋਹਰ ਲਾ ਦੇਵੇ ਔਰ ਜਸਟਿਸ ਜ਼ੋਰਾ ਸਿੰਘ ਨੇ ਥੋੜ੍ਹੇ ਜਿਹੇ ਪੈਸਿਆਂ ਵਾਸਤੇ ਥੋੜ੍ਹੀ ਜਿਹੀ ਤਨਖਾਹ ਵਾਸਤੇ ਗੱਡੀਆਂ ਮੋਟਰਾਂ ਸਿਕਿਉਰਿਟੀ ਲੈ ਲਈ ਰਿਪੋਰਟ ਕਮਿਸ਼ਨ ਦਾ ਹੈੱਡ ਬਣਨ ਲਈ ਔਰ ਕਮਿਸ਼ਨ ਦਾ ਹੈੱਡ ਬਣ ਕੇ ਉਹਨੇ ਜਿਹੜੀ ਰਿਪੋਰਟ ਤਿਆਰ ਕੀਤੀ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ ਰਿਪੋਰਟ ਕਿੱਥੇ ਹੋ ਜਿੱਦਣ ਉਹ ਰਿਪੋਰਟ ਦੇਣ ਗਿਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਬਹਿਬਲ ਕਲਾਂ ਗੋਲੀ ਕਾਂਡ ਦੀ ਤੁਸੀਂ ਸਾਰੇ ਜਾਣਦੇ ਹੋ ਕਿ ਸੈਕਟਰੀਏਟ ਵਿੱਚ ਚੀਫ ਸੈਕਟਰੀ ਦੇ ਦਫ਼ਤਰ ਦੇ ਬਾਹਰ ਘੰਟਿਆਂ ਬੱਧੀ ਖੜਾ ਰਿਹਾ ਪਹਿਲਾਂ ਇੱਕ ਚਪੜਾਸੀ ਨੇ ਕਿਹਾ ਕਿ ਜੀ ਮੈਨੂੰ ਰਿਪੋਰਟ ਦੇ ਦਿਓ ਅਤੇ ਇਸਨੇ ਗੁੱਸਾ ਕੀਤਾ ਕਿ ਨਹੀਂ ਮੈਂ ਤਾਂ ਚੀਫ ਸੈਕਟਰੀ ਨੂੰ ਰਿਪੋਰਟ ਦਿਆਂ ਕਿਸੇ ਮਾਮੂਲੀ ਜਿਹੇ ਅਫਸਰ ਨੇ ਆਣ ਕੇ ਜਸਟਿਸ ਜ਼ੋਰਾ ਸਿੰਘ ਦੀ ਉਹ ਕਮਿਸ਼ਨ ਦੀ ਰਿਪੋਰਟ ਲੈ ਲਈ ਇਸਨੇ ਉਹਨੂੰ ਦੇ ਦਿੱਤੀ ਔਰ ਉਸ ਰਿਪੋਰਟ ਦੇ ਉੱਤੇ ਨਾ ਬਾਦਲਾਂ ਨੇ ਐਕਸ਼ਨ ਲਿਆ ਨਾ ਕੈਪਟਨ ਅਮਰਿੰਦਰ ਸਿੰਘ ਨੇ ਉਸਨੂੰ ਵਰਥਵਾਈਲ ਸਮਝਿਆ ਕਿ ਮੈਂ ਇਹਦੀ ਕੋਗਨੀਜੈਂਸ ਲਵਾਂ ਕਿਉਂਕਿ ਉਸ ਰਿਪੋਰਟ ਵਿੱਚ ਕੁਛ ਨਹੀਂ ਸੀਗਾ ਉਲਟਾ ਦੋਸ਼ੀ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਬਹਿਬਲ ਕਲਾਂ ਦੇ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਮਾਰਿਆ ਸੀ ਗੋਲੀ ਮਾਰ ਕੇ ਇਸ ਜ਼ੋਰਾ ਸਿੰਘ ਨੇ ਉਹਨਾਂ ਨੂੰ ਬਚਾਇਆ ਇਸ ਜ਼ੋਰਾ ਸਿੰਘ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਉਹਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਕਿ ਕਿਹਨਾਂ ਲੋਕਾਂ ਨੇ ਪੋਸਟਰ ਲਵਾਏ ਸੀ ਕਿਹੜੇ ਡੇਰੇ ਵਾਲਿਆਂ ਨੇ ਵਾਰਨਿੰਗ ਦੇ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਾਰੇ ਗਲੀਆਂ ਵਿੱਚ ਉਹਨਾਂ ਦਾ ਅਪਮਾਨ ਕੀਤਾ ਤੁਹਾਡਾ ਕੀ ਖਿਆਲ ਹੈ ਕਿ ਜਸਟਿਸ ਜ਼ੋਰਾ ਸਿੰਘ ਨੂੰ ਪਤਾ ਨਹੀਂ ਸੀਗਾ ਅਗਰ ਜਸਟਿਸ ਰਣਜੀਤ ਸਿੰਘ ਇੱਕ ਵੋਲੂਮਿਨਸ ਰਿਪੋਰਟ ਬਣਾ ਸਕਦੇ ਨੇ 573 ਸਫ਼ੇ ਦੀ ਸਾਰੇ ਤੱਥ ਲੈ ਕੇ ਆ ਸਕਦੇ ਸਾਹਮਣੇ ਔਰ ਸਾਰੀਆਂ ਗੱਲਾਂ ਉਜਾਗਰ ਕਰ ਸਕਦੇ ਨੇ ਅਤੇ ਪੁਲਿਸ ਵਾਲਿਆਂ ਨੂੰ ਦੋਸ਼ੀ ਠਹਿਰਾ ਸਕਦੇ ਨੇ ਕਿ ਜਸਟਿਸ ਜ਼ੋਰਾ ਸਿੰਘ ਨੇ ਕੋਈ ਕੋਸ਼ਿਸ਼ ਕੀਤੀ ਇਸ ਲਈ ਮੈਂ ਕਿਹਾ ਕਿ ਹੀ ਇਜ਼ ਅ ਹਾਈਲੀ ਡਿਸਕ੍ਰੈਡਿਟਡ ਆਦਮੀ ਔਰ ਉਹ ਆਦਮੀ ਜਿਸ ਨੇ ਕੌਮ ਨਾਲ ਗਦਾਰੀ ਕੀਤੀ ਹੀ ਇਜ਼ ਬੇਸਿਕਲੀ ਅ ਟ੍ਰੇਟਰ ਔਰ ਅਰਵਿੰਦ ਕੇਜਰੀਵਾਲ ਨੇ ਇੱਕ ਟ੍ਰੇਟਰ ਨੂੰ ਇੱਕ ਜਿਹੜਾ ਆਦਮੀ ਬਿਟਰੇ ਕਰਦਾ ਜਿਹੜਾ ਵਿਸ਼ਵਾਸਘਾਤ ਕਰਦਾ ਥੋੜ੍ਹੀ ਤਨਖਾਹ ਪੱਤੇ ਸਿਕਿਉਰਿਟੀ ਗੱਡੀਆਂ ਮੋਟਰਾਂ ਲੈਣ ਵਾਸਤੇ ਇਹ ਉਹੀ ਜਸਟਿਸ ਜ਼ੋਰਾ ਸਿੰਘ ਹੈ ਜਿੱਦਾਂ ਦਾ ਜਸਟਿਸ ਨਾਰੰਗ ਸੀ ਜਿਹਨੇ ਰਾਣੇ ਗੁਰਜੀਤ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ ਮਾਫ਼ ਕਰਨਾ ਚੰਗਾ ਨਹੀਂ ਲੱਗਦਾ ਜਸਟਿਸ ਜਿੰਦਲ ਜਿਸ ਨੇ ਮਲੂਕੇ ਨੂੰ ਬਚਾਇਆ ਸੀ ਇਹ ਇੱਕੋ ਕੈਟੇਗਰੀ ਦੇ ਲੋਕ ਨੇ ਔਰ ਰਿਟਾਇਰਡ ਜੱਜਸ ਮੋਸਟਲੀ ਪਲਾਇਬਲ ਜੱਜਸ ਹੁੰਦੇ ਨੇ ਗਵਰਨਮੈਂਟਾਂ ਕਮਿਸ਼ਨ ਬਣਾਉਂਦੀਆਂ ਨੇ ਚੀਜ਼ਾਂ ਨੂੰ ਠੰਡੇ ਬਸਤੇ ਵਿੱਚ ਪਾਉਣ ਵਾਸਤੇ ਬਾਦਲ ਨੇ ਇਹ ਦੇਖਿਆ ਕਿ ਮੈਂ ਕਿਸ ਨੂੰ ਲੱਭ ਕੇ ਅਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਠੰਡੇ ਬਸਤੇ 'ਚ ਪਾ ਦਿਆਂ ਇਹ ਲੱਭਿਆ ਉਹਨਾਂ ਨੂੰ ਜਸਟਿਸ ਜ਼ੋਰਾ ਸਿੰਘ ਔਰ ਮੈਂ ਚੰਗਾ ਤਾਂ ਨਹੀਂ ਲੱਗਦਾ ਇਹਦਾ ਜਿਹੜਾ ਟਰੈਕ ਰਿਕਾਰਡ ਵੀ ਹੈ ਜਸਟਿਸ ਜ਼ੋਰਾ ਸਿੰਘ ਦਾ ਇਟ ਇਜ਼ ਨੋਟ ਵਿਦਆਊਟ ਯੂ ਨੋ ਐਲੀਗੇਸ਼ਨਸ ਔਰ ਇਸ ਜਸਟਿਸ ਜ਼ੋਰਾ ਸਿੰਘ ਨੂੰ ਲੈ ਕੇ ਅਤੇ ਆਮ ਆਦਮੀ ਪਾਰਟੀ ਕੋਠਿਆਂ 'ਤੇ ਚੜ੍ਹ ਕੇ ਰੌਲਾ ਪਾ ਰਹੀ ਹੈ ਮੈਂ ਇਸ ਨੂੰ ਆਮ ਆਦਮੀ ਪਾਰਟੀ ਦਾ ਦਿਵਾਲਿਆਪਨ ਕਰਾਰ ਦਿੰਦਾ ਵਾਂ ਉਹ ਕਹਿੰਦੇ ਨੇ ਨਾ ਕਿ 0+0 ਇਜ਼ ਇਕੁਅਲ ਟੂ 0 ਇਹ ਜਸਟਿਸ ਜ਼ੋਰਾ ਸਿੰਘ ਦੀ ਜਿਹੜੀ ਜੁਆਇਨਿੰਗ ਹੈ ਆਮ ਆਦਮੀ ਪਾਰਟੀ ਦਾ ਔਰ ਸਭ ਤੋਂ ਵੱਡਾ ਅਰਵਿੰਦ ਕੇਜਰੀਵਾਲ ਨੂੰ ਦੱਸਣਾ ਚਾਹੀਦਾ ਵਾ ਕਿ ਇਸ ਤਰ੍ਹਾਂ ਦੇ ਐਂਟੀ ਸਿੱਖ ਆਫਿਸਰ ਨੂੰ ਐਂਟੀ ਪੰਜਾਬ ਆਫਿਸਰ ਨੂੰ ਜਿਸ ਨੇ ਇਨਸਾਫ ਪਸੰਦੀ ਦੇ ਰਾਹ ਦੇ ਵਿੱਚ ਅੜਿੱਕਾ ਪਾਇਆ ਬੋਗਸ ਰਿਪੋਰਟ ਦਿੱਤੀ ਜਿਹਦੀ ਰਿਪੋਰਟ ਨੂੰ ਕਦੀ ਕਿਸੇ ਨੇ ਕੰਸਿਡਰ ਵੀ ਨਹੀਂ ਕੀਤਾ ਇਸ ਤਰ੍ਹਾਂ ਦੇ ਆਦਮੀ ਨੂੰ ਆਮ ਆਦਮੀ ਪਾਰਟੀ ਵਿੱਚ ਲੈ ਕੇ ਸਿਰਫ ਕਿਉਂਕਿ ਲੋਕ ਸਭਾ ਦੇ ਕੈਂਡੀਡੇਟ ਨਹੀਂ ਲੱਭ ਰਹੇ ਸ਼ਾਇਦ ਇਹਨੂੰ ਫਤਿਹਗੜ੍ਹ ਸਾਹਿਬ ਦੀ ਜਿਹੜੀ ਰਿਜ਼ਰਵ ਸੀਟ ਆ ਉਹਦੇ ਤੋਂ ਉਮੀਦਵਾਰ ਬਣਾਉਣਗੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੱਦਾਂ ਦੀ ਆਮ ਆਦਮੀ ਪਾਰਟੀ ਦਾ ਕੀ ਇਹਨਾਂ ਦੀ ਸੋਚ ਅਤੇ ਕੀ ਵਿਚਾਰਧਾਰਾ ਔਰ ਭਗਵੰਤ ਮਾਨ ਨੂੰ ਇਹ ਵੀ ਕਲੈਰੀਫਾਈ ਕਰਨਾ ਚਾਹੀਦਾ ਜਸਟ ਅਰਵਿੰਦ ਕੇਜਰੀਵਾਲ ਰੋਜ਼ ਕਹਿੰਦੇ ਨੇ ਕਿ SYL ਦਾ ਜਿਹੜਾ ਫੈਸਲਾ ਉਹ ਜੋ ਸੁਪਰੀਮ ਕੋਰਟ ਫੈਸਲਾ ਦੇਵੇਗੀ ਸਾਨੂੰ ਪ੍ਰਵਾਨ ਹੋਵੇਗਾ ਕੀ ਪੰਜਾਬ ਦੇ ਆਮ ਆਦਮੀ ਪਾਰਟੀਆਂ ਦੇ ਆਗੂਆਂ ਨੂੰ
एस वाई एल का फैसला जो सुप्रीम कोर्ट देगी जो एंटी पंजाब आएगा जो पक्का यकीन है कि तुम्हें प्रवान है मान साहब और जो लोग ने कि केजरीवाल साहब के उस बयान की तुम समर्थन करते हो।